ਪੰਜਾਬ ਤੋਂ ਇਕਲੌਤੀ ਕੇਂਦਰੀ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਜਦੋਂ ਵੀ ਪੰਜਾਬੀ ਛੱਡ ਕੇ ਅੰਗਰੇਜ਼ੀ ਜਾਂ ਹਿੰਦੀ ਨਾਲ ਪੰਗਾ ਲੈਂਦੇ ਨੇ ਤਾਂ ਸੁਰਖੀਆਂ ਵਿੱਚ ਆ ਜਾਂਦੇ ਨੇ। ਪਹਿਲਾਂ ਜਿੱਥੇ ਬੀਬੀ ਬਾਦਲ ਨੇ ਦੇਅਰ ਇਜ਼ ਏ ਬਿੱਗ ਟੋਆ ਇਨ ਸੜਕ ਵਾਲੀ ਅੰਗਰੇਜ਼ੀ ਬੋਲ ਕੇ ਪੰਜਾਬੀਆਂ ਦੇ ਚਿਹਰਿਆਂ 'ਤੇ ਹਾਸਾ ਖਿਡਾਇਆ ਸੀ, ਉੱਥੇ ਹੀ ਹੁਣ ਬੀਬੀ ਬਾਦਲ ਨੇ ਆਪਣੀ ਹਿੰਦੀ ਨਾਲ ਲੋਕਾਂ ਨੂੰ ਮੰਤਰ ਮੁਗਧ ਕਰ ਦਿੱਤਾ। ਦਰਅਸਲ ਬੀਬੀ ਬਾਦਲ ਹੜ੍ਹ ਪ੍ਰਭਾਵਿਤ ਲੋਕਾਂ ਦਾ ਹਾਲ ਜਾਣਨ ਦੇ ਲਈ ਜਲੰਧਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ ਸਨ। ਬੀਬੀ ਬਾਦਲ ਨੇ ਜਿਵੇਂ ਹੀ ਇੱਕ ਇਲਾਕੇ ਦਾ ਦੌਰਾ ਪੂਰਾ ਕੀਤਾ ਤਾਂ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਬੀਬੀ ਬਾਦਲ ਨੇ ਪੱਤਰਕਾਰਾਂ ਦੇ ਸਵਾਲ ਪੰਜਾਬੀ ਵਿੱਚ ਦੇਣੇ ਸ਼ੁਰੂ ਹੀ ਕੀਤੇ ਸਨ ਕਿ ਪੱਤਰਕਾਰਾਂ ਨੇ ਉਹਨਾਂ ਨੂੰ ਹਿੰਦੀ ਵਿੱਚ ਬੋਲਣ ਲਈ ਆਖ ਦਿੱਤਾ। ਇਸ ਤੋਂ ਤੁਰੰਤ ਹੀ ਬੀਬੀ ਬਾਦਲ ਨੇ ਆਪਣੀ ਹਿੰਦੀ ਸ਼ੁਰੂ ਕਰ ਦਿੱਤੀ, ਜੋ ਤੁਸੀਂ ਵੀ ਸੁਣ ਲਵੋ। ਉਹਦੇ ਬਾਅਦ ਸੁਲਤਾਨਪੁਰ ਲੋਧੀ, ਫਿਰ ਸ਼ਾਹਕੋਟ ਦੇ ਕੁਛ ਪਿੰਡਾਂ ਵਿੱਚ ਵੀ ਮੈਂ ਜਾਵਾਂਗੀ। ਜਹਾਂ ਜਹਾਂ ਪਾਣੀ ਜ਼ਿਆਦਾ ਆਇਆ ਹੁਆ ਹੈ ਉਨ ਪਿੰਡੋ ਕਾ ਦੌਰਾ ਕਰਕੇ ਇਨ ਤਿੰਨੋਂ ਇਲਾਕੋ ਮੈਂ ਜਾਊਂਗੀ, ਸ਼ਾਹਕੋਟ, ਸੁਲਤਾਨਪੁਰ ਲੋਧੀ। ਮੈਡਮ, ਕਿਆ ਸਮਝਦੇ ਹੈ ਕਿ ਜੋ ਜੇ ਹੜ੍ਹ ਆਏ ਹੈ, ਲੋਕ ਕਹਿ ਰਹੇ ਹੈ ਕਿ ਭਾਖੜਾ ਮੈਨੇਜਮੈਂਟ ਜੋ ਬੋਰਡ ਹੈ ਉਸਕੀ ਥੋੜੀ ਸੀ ਗਲਤੀ ਹੈ, ਕਿਉਂਕਿ ਪਾਣੀ ਸਟੋਰ ਕਰਕੇ ਰੱਖਾ ਗਿਆ ਤਾਂ ਇੱਕਦਮ ਸੇ ਸਾਰਾ ਛੁੱਟ ਲਿਆ ਗਿਆ, ਵਿਰੋਧੀ ਪਾਰਟੀਆਂ ਵਾਲੇ ਓਬਜੈਕਸ਼ਨ ਉਠਾ ਰਹੇ ਆ, ਆਪ ਕਿਆ ਸਮਝਦੇ ਹੋ? ਦੇਖੀਏ, ਸਭਸੇ ਬੜਾ ਕਾਰਨ ਇਸਕਾ ਇਹ ਹੈ ਕਿ ਜਿਸ ਸਰਕਾਰ ਕੀ ਜ਼ਿੰਮੇਵਾਰੀ ਹੋਤੀ ਹੈ ਕਿ ਬਰਸਾਤ ਕੇ ਟਾਈਮ ਮੇ ਪਾਣੀ ਆਏਗਾ, ਉਸਕੇ ਲਿਏ ਆਪਕੋ ਗ੍ਰਾਂਟ ਦੀ ਜਾਤੀ ਹੈ ਕਿ ਆਪ ਆਪਣੀ ਡਰੇਨ ਸਾਫ਼ ਕਰਾਏ, ਆਪ ਆਪਣੇ ਬਨੋ ਕੋ ਪੱਕਾ ਕਰਵਾਏ ਔਰ ਮਜ਼ਬੂਤ ਕਰਾਏ। ਮੇਰਾ ਖਿਆਲ ਇਹ ਤੀਸਰੀ ਬਰਸਾਤ ਹੈ, ਲੇਕਿਨ ਇਸ ਸੂਬੇ ਕੀ ਸਰਕਾਰ ਨੇ ਪੰਜਾਬ ਮੇ ਇਤਨੇ ਗਾਓਂ ਸੇ ਸਭ ਮੇ ਆਪ ਪੁੱਛ ਲੀਜੀਏ, ਕੋਈ ਐਸਾ ਗਾਓ ਨਹੀਂ ਜਹਾਂ ਪੇ ਬੰਨ ਮਜ਼ਬੂਤ ਕਰਾਇਆ ਗਿਆ, ਕੋਈ ਡਰੇਨ ਸਫਾਈ ਕਰੀ ਗਈ। ਯਹਾਂ ਤੱਕ ਕਿ ਬਾਦਲ ਸਾਹਿਬ 6-6 ਮਹੀਨੇ ਪਹਿਲੇ ਸਾਰੇ ਡੀਸੀਜ਼ ਕੋ ਬੁਲਾ ਕੇ ਮੀਟਿੰਗ ਕਰਤੇ ਥੇ ਕਿ ਬਤਾਏ ਕਿ ਆਪਕੇ ਯਹਾਂ ਪੇ ਬਰਸਾਤ ਕੇ ਪਾਣੀ ਕੇ ਲਿਏ ਕਹਾਂ ਪੇ ਸਫਾਈ ਕੀ ਜ਼ਰੂਰਤ ਹੈ, ਕਹਾਂ ਪੇ ਬੰਨ ਪੱਕਾ ਕਰਨਾ ਹੈ। ਔਰ 3 ਮਹੀਨੇ ਪਹਿਲੇ ਉਨਕੋ ਪੈਸੇ ਦੇ ਦੀਏ ਜਾਤੇ ਥੇ ਔਰ ਫਿਰ ਪੂਰੀ ਮੋਨੀਟਰਿੰਗ ਹੋਤੀ ਥੀ। ਮੈਂ ਆਪਸੇ ਪੁੱਛਤੀ ਹੂੰ, ਪਿਛਲੇ 3 ਸਾਲੋਂ ਮੇ 2.5 ਸਾਲੋਂ ਮੇ ਬਤਾਈਏ ਜੇ ਆਜ ਤੱਕ ਵੀ ਕਿਸੀ ਏਕ ਵੀ ਮੀਟਿੰਗ ਕੋ ਬੁਲਾਇਆ ਗਿਆ ਹੈ ਔਰ ਕੁਦਰਤ ਕੀ ਕਹਿਰ ਔਰ ਨਿਕੰਮੀ ਸਰਕਾਰ ਕੀ ਨਲੈਕੀ ਕੇ ਕਾਰਨ ਆਜ ਗਰੀਬੋ ਕਾ ਇਤਨਾ ਬੜਾ ਨੁਕਸਾਨ ਹੁਆ ਹੈ ਕਿ ਉਨਕੀ ਕਮਾਈ ਕਾ ਸਾਰਾ ਸਾਧਨ ਜੋ ਫਸਲ ਜਿਸਸੇ ਉਨ੍ਹੋਂਨੇ ਆਗੇ ਕੀ ਆਪਣੀ ਆਮਦਨੀ ਆਪਣਾ ਘਰ ਬਾਰ ਚਲਾਨਾ ਥਾ ਵੋ ਫਸਲ ਵੀ ਖਰਾਬ ਹੋ ਗਈ, ਜੋ ਤਿਨਕਾ ਜੋੜ ਕੇ ਆਪਣਾ ਘਰ ਬਾਰ ਬਣਾਇਆ ਥਾ ਉਧਰ ਆਪਣੇ ਖਾਣੇ ਪੀਣੇ ਕਾ ਘਰ ਕਾ ਦੋ ਕੁਛ ਸਮਾਂ ਥਾ ਵੋ ਘਰ ਵੀ ਰੁੜ ਗਏ ਔਰ ਉਨਕੇ ਪਸ਼ੂਆਂ ਕਾ ਵੀ ਨੁਕਸਾਨ ਹੁਆ। ਸਿੱਧਾ ਔਰ ਸਿੱਧੇ ਤੌਰ ਸੇ ਮੈਂ ਕਹਿ ਸਕਤੀ ਹੂੰ ਕਿ ਜੇ ਸਰਕਾਰ ਨੇ ਆਪਣਾ ਫਰਜ਼ ਅੱਛੇ ਸੇ ਅਦਾ ਕੀਆ ਹੋਤਾ, ਕਿਉਂਕਿ ਹਮਾਰੇ ਸਮੇਂ 10 ਸਾਲ ਹਮ ਵੀ ਇਧਰ ਰਹੇ, ਕੁਦਰਤ ਕੀ ਕਹਿਰ ਕੋ ਕੋਈ ਰੋਕ ਨਹੀਂ ਸਕਤਾ, ਲੇਕਿਨ ਸਰਕਾਰੋਂ ਕਾ ਕਾਮ ਹੋਤਾ ਹੈ ਕਿ ਆਪ ਵਹਾਂ ਪੇ ਮੌਜੂਦ ਹੋ। ਮੈਂ ਆਜ ਵੀ ਪੁੱਛਤੀ ਹੂੰ, ਕੌਨ ਸੀ ਐਮਰਜੈਂਸੀ ਮੀਟਿੰਗ ਕਰੀ ਹੈ ਮੁੱਖ ਮੰਤਰੀ ਸਾਹਿਬ ਨੇ? ਕੱਲ੍ਹ ਜਬ ਪਤਾ ਲਗਾ ਸੁਖਬੀਰ ਜੀ ਆ ਰਹੇ, ਮੈਂ ਆ ਰਹੀ ਹੂੰ, ਤਾਂ ਹਵਾਈ ਜਹਾਜ਼ ਮੈਂ ਹੈਲੀਕਾਪਟਰ ਮੈਂ ਹਵਾਈ ਸਰਵੇ ਕਰਕੇ ਆਪਣੇ 4 ਚਹਿਤੋਂ ਕੇ ਸਾਥ ਫੋਟੋ ਨਿਕਾਲ ਕੇ ਕੌਨ ਸੀ ਐਮਰਜੈਂਸੀ ਕੀ ਮੀਟਿੰਗ ਕਰਾਈ ਹੈ? ਕੋਈ ਨੰਬਰ ਤੱਕ ਵੀ ਜਾਰੀ ਕੀਆ ਜਾਂ ਕੋਈ ਪੀੜਤ ਫੋਨ ਕਰਕੇ ਆਪਣੀ ਤਕਲੀਫ ਬਤਾ ਸਕੇ? ਸੋ ਦੇਖੀਏ, ਕੇਂਦਰ ਸਰਕਾਰ ਆਪਣਾ ਕਾਮ ਕਰੇਗੀ, ਲੇਕਿਨ ਕੇਂਦਰ ਸਰਕਾਰ ਤੱਕ ਕੋਈ ਪਹੁੰਚ ਕਰੇ? ਅੱਜ ਮੈਂ ਯਹਾਂ ਪੇ ਆਈ ਹੂੰ, ਮੁਝੇ ਕਿਸੀ ਨੇ ਕਹਿਨੇ ਕਿ ਕਿਸੀ ਨੇ ਪਰਸੋਂ ਚਿੱਠੀ ਲਿਖੀ ਹੈ। ਮੈਂ ਪੁੱਛਣਾ ਚਾਹਤੀ ਹੂੰ ਕਿ ਕੇਂਦਰ ਸਰਕਾਰ ਕਾ ਜੋ NDRF ਹਰੇਕ ਸੂਬੇ ਕੋ ਮਿਲਤਾ ਹੈ, 500 ਕਰੋੜ ਆਪਕੇ ਪਾਸ ਪੜੇ ਹੋਏ ਹੈ ਕੇਂਦਰ ਕੇ, ਵੋ ਕਹਾਂ ਪੇ ਆਪਨੇ ਜਾਰੀ ਕੀਏ ਹੈ, ਵੋ ਤੋ ਬਤਾਈਏ। ਔਰ ਮੰਗ ਰਹੇ ਹੈ, ਲੇਕਿਨ ਜੋ ਹੈ ਉਸਕੋ ਕਹਾਂ ਆਪਨੇ ਦਿਆ ਹੈ, ਵੋ ਕਿਉਂ ਨਹੀਂ ਦੇ ਰਹੇ ਲੋਕੋਂ ਕੋ? ਆਜ ਮੈਂ ਯਹਾਂ ਪੇ ਪਹੁੰਚੀ ਹੂੰ, ਮੁਝੇ ਕਿਸੀ ਕੋ ਕਹਿਨੇ ਕੀ ਜ਼ਰੂਰਤ ਨਹੀਂ ਪੜੀ ਥੀ।
मैं पूछना चाहती हूँ कि चिट्ठी लिख के इतना बड़ा कहर यहाँ पे है, इतनी बड़ा नुकसान हुआ है, आप सिर्फ कल एक चिट्ठी जारी कर रहे हैं? वैसे तो जब निजी कोई आपको काम होता है, अपने केस ठंडे बस्ते में डलवाने हैं या अपने मित्रों को वीजा डलवाने, तो उधर जाके बैठ जाते हैं। अब जब लोगों को ज़रूरत है तो ना लोगों के बीच में नज़र आ रहे हैं, ना लोगों के मुद्दे लेके वहाँ पहुँच रहे हैं। लेकिन चलिए, जो मैं यही कहूँगी कि इस मुश्किल के समय में मैं पंजाब के लोगों को अपील करती हूँ, अपने पार्टी के हर एक वर्कर को अपील करती हूँ कि जिन बेचारों के आमदन का साधन उनकी फसल उजड़ गई, उनके घर बार से भी वो रह गए, उनके पशु भी चले गए, सोचिए कि उनका भविष्य कैसे का लग रहा है। और अपनी तरफ से जो भी आप मदद कर सकते हैं, छोटा मोटा योगदान जितना पा सकते हैं, आज ज़रूरत है कि हर एक पंजाब का वासी अपने भाई बहनों की मदद के लिए आगे आए। मैं तो यही अपील करूंगा। इस विच कोई शक नहीं कि जदों भी कोई पंजाबी हिंदी बोलता है तो उसकी हिंदी विच अक्सर ही कुछ शब्द पंजाबी वाले आ ही जाते हैं, अते बीबी बादल नाल भी कुछ अजिहा ही होया। पर बीबी बादल दी पंजाबी वाली हिंदी सुन के होर तो कोई नहीं, बस मौजूद पत्रकार जरूर मस्कानी हासी हस गए। जलंधर तो मनवीर सबरवाल, D5 चैनल पंजाबी।